ਕਪੜੇ ਦੇ ਵਿੱਚ ਰੂਹ ਹੈ ਲੁਕਿਆ।
आज जो मस्ती लगाई मैं आज मस्ती लगाई अड्डे से।
Yeah.
ਸਿਆਣਿਆਂ ਦੀ ਮੱਤ ਕੰਮ ਆਉਂਦੀ ਉਮਰ ਸਾਰੀ
ਜਿਹੜੇ ਸਿਆਣਿਆਂ ਦੀਆਂ ਗੱਲਾਂ ਪੱਲੇ ਬੰਨ ਲੈਂਦੇ ਨੇ ਉਹ ਕਾਮਯਾਬ ਹੋ ਜਾਂਦੇ ਨੇ, ਜਿਹੜੇ ਇਗਨੋਰ ਕਰ ਦਿੰਦੇ ਨੇ ਉਹ ਫਿਰ ਇੱਦਾਂ ਗੱਲ ਹੁੰਦੀ ਹੈ ਕੁਛ ਸੋਤੇ ਨੇ ਕੱਟ ਗਈ ਕੁਛ ਗੁਨਾਹੋਂ ਮੈਂ ਕੱਟ ਗਈ, ਕੁਛ ਸੋਤੇ ਨੇ ਕੱਟ ਗਈ ਕੁਛ ਗੁਨਾਹੋਂ ਮੈਂ ਕੱਟ ਗਈ, ਕੁਛ ਰੋਤੇ ਨੇ ਕੱਟ ਗਈ ਕੁਛ ਆਹੋਂ ਮੈਂ ਕੱਟ ਗਈ। ਜੋ ਮੰਜ਼ਿਲ ਤੇ ਜਾਣ ਵਾਲੇ ਥੇ ਉਹ ਮੰਜ਼ਿਲ ਤੇ ਜਾ ਪਹੁੰਚੇ, ਰਾਹੋਂ ਸੇ ਭਟਕਣ ਵਾਲੋ ਕੀ ਰਾਹੋਂ ਮੈਂ ਕੱਟ ਗਈ। ਸਿਆਣਿਆਂ ਦੀ ਮੱਤ ਕੰਮ ਆਉਂਦੀ ਉਮਰ ਸਾਰੀ, ਹਾਕਮਾਂ ਦੇ ਕੋਲੇ ਜੇ ਸੁਣਾਈਏ ਗੱਲ ਕੱਪੀ ਨਾ। ਮਾਇਆ ਦੇ ਜ਼ਮੀਨ, ਮਾਇਆ ਦੇ ਜ਼ਮੀਨ ਤੇ ਭਰਾਵਾਂ ਦਾ ਨਾ ਜ਼ੋਰ ਹੋਵੇ, ਮਾਇਆ ਦੇ ਜ਼ਮੀਨ ਤੇ ਭਰਾਵਾਂ ਦਾ ਨਾ ਜ਼ੋਰ ਹੋਵੇ, ਐਵੇਂ ਵਿੱਚ ਪਿੰਡ ਦੇ ਸਦਾਈਏ ਖਾਨ ਖੱਬੀ ਨਾ। ਉਹ ਆਪਦੀ ਜਨਾਂ ਦੀ ਬਸ ਹੱਸੀਏ ਨਾ ਹੋਰ ਨਾਲ, ਆਪਦੀ ਜਨਾਨੀ ਬਸ ਹੱਸੀਏ ਨਾ ਹੋਰ ਨਾਲ, ਖੇਡਣੇ ਨੂੰ ਬਾਲ ਨੂੰ ਫੜਾਈਏ ਫੀਵੇ ਡੱਬੀ ਨਾ। ਏਦਾਂ ਦੇ ਖਿਡਾਉਣੇ ਬੱਚਿਆਂ ਨੂੰ ਨਹੀਂ ਦੇਣੇ ਚਾਹੀਦੇ। ਜਨਾਬ ਦੀਪ ਸਾਹਿਬ ਬੜਾ ਖੂਬਸੂਰਤ ਲਿਖਦੇ ਨੇ, ਲੜੀ ਹੋਵੇ ਆਖੋ ਤੋ ਸੋਹਣਾ ਔਖਾ ਹੁੰਦਾ ਏ ਸਜਣਾ ਮੈਡਮ, ਲੜੀ ਹੋਵੇ ਆਖੋ ਤੋ ਸੋਹਣਾ ਔਖਾ ਹੁੰਦਾ ਏ, ਉਡੀਕਾਂ ਵਿੱਚ ਮਨ ਸਮਝਾਉਣਾ ਔਖਾ ਹੁੰਦਾ ਏ, ਲੱਖ ਵਾਰੀ ਬੋਲੋ ਭਾਵੇਂ ਝੂਠ ਸਦਾ ਝੂਠ ਰਹਿੰਦਾ, ਸੱਚੀ ਗੱਲ ਸੱਚ ਨੂੰ ਛੁਪਾਉਣਾ ਔਖਾ ਹੁੰਦਾ ਏ। ਜਨਾਬ ਕੰਡੋਵਾਲ ਸਾਹਿਬ ਲਿਖਦੇ ਨੇ, ਸੋ ਥੱਪਾ ਤਿਉੜੀਆਂ ਦਾ ਮੱਥੇ ਤੇ ਸਜਾਈ ਰੱਖਦੀ, ਕਦ ਹੱਸ ਕੇ ਬੁਲਾਉਂਦੀ ਗੱਲ ਹੋਰ ਹੋਣੀ ਸੀ ਸੋਹਣੀਏ, ਨਿੱਤ ਲੜਦੀ ਹੈ ਚੰਦਰੀ ਜ਼ੁਬਾਨ ਸਾਡੇ ਨਾਲ, ਕਦੇ ਅੱਖ ਨੀ ਲੜਾਉਂਦੀ ਗੱਲ ਹੋਰ ਹੋਣੀ ਸੀ। ਜੇ ਪਿਆਰ ਸੱਚਾ ਹੋਵੇ ਤਾਂ ਗੱਲ ਬਣ ਜਾਂਦੀ ਹੈ, ਜੇ ਪਿਆਰ ਝੂਠਾ ਹੋਵੇ ਤਾਂ ਇਦਾਂ ਦੀ ਗੱਲ ਹੁੰਦੀ ਹੈ। ਹਾਂਜੀ ਮੱਖਣ ਸਾਹਿਬ, ਪਿਆਰ ਪਿਆਰ ਕਹਿਣ ਨਾਲ ਬਹੁਤਾ ਪਿਆਰ ਨਹੀਂ ਹੁੰਦਾ, ਹਰ ਹੱਥ ਨੂੰ ਮਿਲਾਉਣ ਵਾਲਾ ਯਾਰ ਨਹੀਂ ਹੁੰਦਾ, ਗੱਲ ਗੱਲ ਉੱਤੇ ਛੱਡ ਵੀ ਦੇ ਸੋਹਾਂ ਖਾਣੀਆਂ, ਸੋਹਾਂ ਖਾਣ ਨਾਲ ਬਹੁਤਾ ਇਤਵਾਰ ਨਹੀਂ ਹੁੰਦਾ, ਇਹ ਮਨ ਦਾ ਅਕੀਦਾ ਇਹ ਸੋਚ ਦੀ ਕਹਾਣੀ, ਇਹ ਮਨ ਦਾ ਅਕੀਦਾ ਇਹ ਸੋਚ ਦੀ ਕਹਾਣੀ, ਪੈਰੀ ਪੈਣ ਨਾਲ ਬਹੁਤਾ ਸਤਕਾਰ ਨਹੀਂ ਹੁੰਦਾ। ਉਹ ਜੇ ਤੂੰ ਕਰਨਾ ਪਿਆਰ ਨਾਲ ਛੱਡ ਦੇ ਹਿਸਾਬ, ਜੇ ਤੂੰ ਕਰਨਾ ਪਿਆਰ ਨਾਲ ਛੱਡ ਦੇ ਹਿਸਾਬ, ਕਿਉਂਕਿ ਦੋ ਤੇ ਦੋ ਦਾ ਜੋੜ ਸਦਾ ਇੱਥੇ ਚਾਰ ਨਹੀਂ ਹੁੰਦਾ, ਪਿਆਰ ਪਿਆਰ ਕਹਿਣ ਨਾਲ ਬਹੁਤਾ ਪਿਆਰ ਨਹੀਂ ਹੁੰਦਾ, ਹਰ ਹੱਥ ਨਹੀਂ ਮਿਲਾਉਣ ਵਾਲਾ ਕਿੱਦਾਂ ਜੀ ਯਾਰ ਨਹੀਂ ਹੁੰਦਾ। ਕੋਠੇ ਤੇ ਕਾਨਾ ਇਹ ਕੋਠੇ ਤੇ ਕਾਨਾ।
Thank you.
देखिया पिछले दो ढाई घंटे दरम्यान तो थोड़े की विचार ने कि प्रोग्राम किहोजा या गायकी किहोजी है कि प्रोग्रामों की लोड़ है। दीप मैं इस गल ते बड़ा खुश हाँ कि जड़ी अज की महफल आ ये इरशाद मुहम्मद ने जो कुछ भी लोगों के सामने पेश किया बहुत वधिया पेश किया। लच्चर गायकी नहीं एक सूफी गायकी आ लोगों को सेध देने वाली गायकी आ। असी कहने कि जो योजे प्रोग्राम होंगे रहन तो असी लच्चर गायकी तो साढ़े लोग हट के जी ये चंगे पासे लग जा चंगे गवाइया सुन के आने वाले बच्चों पर बहुत वधिया असर पवे जी। असी भी कोशिश करा कि आने वाले समय के भी यह प्रोग्राम लेके जानू थोड़े आशीर्वाद की लौड़ है तो दर्शकों के सहयोग की लौड़ है। मैं इन्होंने सारे सज्जणों का बहुत बहुत धन्यवाद करदा जिन्होंने इस प्रोग्राम में लिखा तो इस प्रोग्राम नेपर चाढ़न की खातर अपने कामा कार छड़ के एक लोगों को चंगी सेध देने बहुत वधिया प्रोग्राम लिखा। असी सारे बड़े खुश हाँ तो थोड़ी इस गल बहुत बहुत बधाइया कि तुम अगे वास्ते यह प्रोग्राम करते रहो तो साडा हमेशा थोड़े नाल साथ रहेगा जी। थैंक यू जी। ओके जी सत श्री अकाल। असी जानना चाहते हैं कि तुम जी इरशाद की महफिल वेखी आ पिछले दो ढाई घंटे दरम्यान जो माणिया उन्होंने तुम की महसूस करते हैं? मैं तो इतना खुश हाँ गायकी देख के यानी इस तरह अगर गाया जाए तो जी लच्चर गायकी तो आप छुटकारा पा सकते हैं तो गाह आने वाले बच्चों भी चंगी सेध मिल सकती है तो अपना भी पूरा आनंद होंगे जो आए हैं तो समा सा सफला होया जी। तो थानू लगता कि सूफी गायकी जी साढ़े जी यंग जनरेशन है उन्होंने भी सुनाई जानी चाहिए? बिल्कुल सुनाई जानी चाहिए है क्योंकि सुनाई जाएगी तो ही फिर उन्होंने भी मजा आएगा तो उन्होंने सोच बधेगी कि आप अगे एवें ही सुनते रहे जिन्हों का साडा माहौल भी बहुत वधिया नहीं रहिंदा ते इस गायकी दे नाल बंदे नूं सादापन महसूस होंदा ते आनंद माणदा। शुक्रिया जी। साडे दरम्यान सिर्फ बजुर्ग स्रोते ही नहीं सूझवान स्रोते दे विच साडे दरम्यान जिहड़ी नौजवान पीढ़ी आ यंग जनरेशन आ वी साडे दरम्यान जिवें तुसीं देख रहे हो सरदार मोहन सिंह जी अजे चढ़दी उमर च ने ते तुसीं की महसूस करदे हो इस प्रोग्राम दे बारे जिहड़ा अज तुसीं वेख्या जी?
बहुत वधिया प्रोग्राम लग्या शाह जी का, जिदा कि पहला स्टेज शो भी देखी दिया उहदे नालों जाण के कह सकते हैं भी जो कि अज की गायकी सुनी गई आ जो कि पुराना इतिहास भी जो पिंडां दी यादां ताजियां होईयां जाण के इदां दी गायकी विच बहुत वधिया आनंद माणिया गया अज बह के, जो कि साडे जिहड़े नौजवान वीरां ने जो कि कहिंदे कि अपने नुसरत फतेह अली खान दियां जो कि याद आ जांदी है कवाली सुन के बहुत वधिया जी लग्या है ते गां वास्ते सुणदे रहांगे ते थैंक यू जी तुहाडा। ओके जी शुक्रिया तुहाडा वी। सति श्री अकाल जी। ਤੁਸੀਂ ਮਨਪ੍ਰੀਤ ਸਿੰਘ ਜੀ ਇਰਸ਼ਾਦ ਦਾ ਪ੍ਰੋਗਰਾਮ ਦੇਖਿਆ ਔਰ ਤੁਸੀਂ ਨੌਜਵਾਨ ਹੋ ਜੰਗ ਹੋ ਅਤੇ ਤੁਸੀਂ ਕੀ ਨੌਜਵਾਨਾਂ ਨੂੰ ਕਹਿਣਾ ਚਾਹੁੰਦੇ ਹੋ ਕਿ ਲੱਚਰ ਗਾਇਕੀ ਜਾਂ ਜਿਹੜੀ ਪੌਪ ਗਾਇਕੀ ਆ ਉਹ ਤੋਂ ਬਿਨਾਂ ਇਸ ਗਾਇਕੀ ਦੇ ਵਿੱਚ ਸਰੂਰ ਹੈ ਜਾਂ ਨਹੀਂ ਹੈ? ਪਹਿਲੀ ਗੱਲ ਤਾਂ ਸਭ ਤੋਂ ਧੰਨਵਾਦ ਕਰਦਾ ਇਹਨਾਂ ਪ੍ਰਮੋਟਰਾਂ ਜਿਨ੍ਹਾਂ ਨੇ ਐਸਾ ਵਧੀਆ ਪ੍ਰੋਗਰਾਮ ਕਰਾਇਆ, ਸਾਨੂੰ ਨੌਜਵਾਨ ਨੂੰ ਇਹੋ ਜਿਹੀ ਸਿਹਤ ਮਿਲੀ ਕਿ ਐਡਾ ਵਧੀਆ ਕਲਾਕਾਰ ਮੈਂ ਜ਼ਿੰਦਗੀ ਸੁਣਿਆ ਨਹੀਂ ਸੀ ਜੀ। ਇੰਨੀ ਸੋਹਣੀ ਸਾਫ਼ ਸੁਥਰੀ ਗਾਇਕੀ ਹੈ, ਪੁਰਾਣੀਆਂ ਯਾਦਾਂ ਆ ਜਾਂਦੀਆਂ। ਮੈਂ ਤਾਂ ਇਹੀ ਚਾਹੂੰਗਾ ਹਰ ਨੌਜਵਾਨ ਨੂੰ ਵੀ ਗਾਇਕੀ ਦਾ ਪ੍ਰਮੋਟ ਕਰਨ ਵਾਲੇ ਜਿਹੜੇ ਆ ਵੀ ਉਹ ਇਹੋ ਜਿਹੇ ਕਲਾਕਾਰਾਂ ਦੀ ਮਦਦ ਕਰਨ, ਪ੍ਰਮੋਟ ਕਰਨ। ਜਿਹੜੀ ਲੱਚਰ ਗਾਇਕੀ ਆ ਉਹਨੂੰ ਕਦੇ ਵੀ ਇੱਥੇ ਸ਼ੋਅ ਨਾ ਕਰਾਉਣਾ ਚਾਹੀਦੇ ਆ। ਮੈਂ ਪਰਮਾਤਮਾ ਸੁੱਖ ਰੱਖੇ ਮੈਂ ਇਹਨਾਂ ਦਾ ਪ੍ਰੋਗਰਾਮ ਉਹਦੇ ਪਿੰਡ ਦੇ ਵਿੱਚ ਜ਼ਰੂਰ ਕਰਾਊਂਗਾ ਜੀ। ਤੁਹਾਨੂੰ ਬਹੁਤ ਵਧੀਆ ਲੱਗਿਆ ਜੀ ਇਹਨਾਂ ਨੂੰ ਮਿਲ ਕੇ, ਬਹੁਤ ਸੋਹਣੀ ਗਾਇਕੀ ਆ ਜੀ। ਅਤੇ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਪ੍ਰੋਗਰਾਮ ਦੇਖਿਆ, ਉਹਨਾਂ ਸਾਰੇ ਮੈਂਬਰ ਸਾਹਿਬਾਨਾਂ ਦਾ। ਓਕੇ ਜੀ, ਸ਼ੁਕਰੀਆ। ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ। ਤੁਸੀਂ ਕਿੱਥੋਂ ਆਏ ਹੋ ਇਹਨਾਂ ਨੂੰ ਦੇਖਣ? ਅਸੀਂ ਕੈਂਬਰਿਜ ਤੋਂ ਆਏ ਜੀ। ਜੀ, ਬੜੀ ਦੂਰੋਂ ਚੱਲ ਕੇ ਆਏ। ਹਾਂਜੀ ਬਿਲਕੁਲ। ਤੁਹਾਨੂੰ ਲੱਗਦਾ ਕਿ ਤੁਹਾਡੇ ਇੰਨਾ ਸਫ਼ਰ ਜਿਹੜਾ ਤੁਸੀਂ ਤੈਅ ਕੀਤਾ ਉਹਦਾ ਮੁੱਲ ਮੁੜਿਆ? ਬਿਲਕੁਲ ਜੀ, ਬਿਲਕੁਲ ਜ਼ਿਆਦਾ ਉਦੋਂ ਜ਼ਿਆਦਾ ਵਧੀਆ ਰਹਿ ਗਿਆ ਜੀ ਜੀ, ਜਿੰਨਾ ਸੋਚਿਆ ਸੀ ਉਦੋਂ। ਅਤੇ ਆਉਣ ਵਾਲੇ ਸਮੇਂ ਵਿੱਚ ਜੇ ਇਹੋ ਜਿਹੇ ਪ੍ਰੋਗਰਾਮ ਉਲੀਕੇ ਜਾਣਗੇ ਤਾਂ ਤੁਸੀਂ ਵਕਤ ਕੱਢੋਗੇ ਉਹਨਾਂ ਦੇ ਲਈ? ਬਿਲਕੁਲ ਜੀ, ਬਿਲਕੁਲ। ਅਸੀਂ ਸਾਰੀ ਫੈਮਿਲੀ ਨਾਲ ਆਏ ਹਾਂ ਜੀ। ਸਾਡੇ ਫਾਦਰ ਸਾਹਿਬ ਅਤੇ ਸਾਡੇ ਲੇਡੀਜ਼ ਬੱਚੇ ਵੀ? ਹਾਂਜੀ, ਸਾਰੇ ਸਾਰੀ ਫੈਮਿਲੀ ਆ ਜੀ। ਠੀਕ ਹੈ ਜੀ ਜੀ। ਅਤੇ ਕੀ ਮਹਿਸੂਸ ਕੀਤਾ ਤੁਸੀਂ? ਬਹੁਤ ਵਧੀਆ, ਬਹੁਤ ਇੰਜੋਏ ਕੀਤਾ, ਬਹੁਤ ਪ੍ਰੈਕਟਿਸ ਬਹੁਤ ਆ ਬੰਦੇ ਗਾਉਣ ਤੋਂ ਪਤਾ ਲੱਗਦਾ ਜੀ, ਕਾਫੀ ਵਧੀਆ ਰਿਹਾ। ਕਹਿੰਦਾ ਲਓ ਇਹ ਗਾਇਕ ਆਲਰਾਊਂਡ ਗਾਇਕ ਆ, ਕਿਉਂਕਿ ਹਰੇਕ ਪੱਖੋਂ ਹੀ ਇਹ ਬਹੁਤ ਵਧਣ ਵਾਲਾ ਅਤੇ ਬਹੁਤ ਹੀ ਇਹ ਮੱਲਾਂ ਮਾਰੇਗਾ। ਹਾਂਜੀ, ਸਤਿ ਸ਼੍ਰੀ ਅਕਾਲ ਭਾਅ ਜੀ। ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜਾ ਤੁਸੀਂ ਮਹਿਫਲ ਵੇਖ ਕੇ ਹੁਣੇ ਕਰਨ ਨੂੰ ਜਾ ਰਹੇ ਹੋ, ਤੁਹਾਨੂੰ ਕੀ ਲੱਗਦਾ ਕਿ ਇਹੋ ਜਿਹੀਆਂ ਮਹਿਫਲਾਂ ਸਾਨੂੰ ਆਉਣ ਵਾਲੇ ਸਮੇਂ 'ਚ ਕਰਵਾਉਣੀਆਂ ਚਾਹੀਦੀਆਂ? ਤੁਸੀਂ ਕੀ ਮਹਿਸੂਸ ਕਰਦੇ ਹੋ? 100% ਇੱਦਾਂ ਦੀਆਂ ਜਿਹੜੀਆਂ ਰੂਹ ਦੀ ਖੁਰਾਕ ਆਪਣੀ ਅਸਲ ਦੇ ਵਿੱਚ ਆਹ ਗਾਇਕੀ ਦੇ ਵਿੱਚ ਦੇਖੀ ਜਾ ਸਕਦੀ ਹੈ। ਜੇ ਸਹੀ ਮਿਹਨਤ 'ਚ ਦੇਖੀਏ ਤਾਂ ਆਪਾਂ ਦੌਰ ਨੂੰ ਤਾਂ ਦੁਨੀਆਂ ਦੇ ਵਿੱਚ ਬਹੁਤ ਗਾਇਕ ਤੁਹਾਡੇ ਫਿਰ ਜਿਨ੍ਹਾਂ ਦੀ ਪਹਿਚਾਣ ਹੀ ਨਹੀਂ, ਪਰ ਆਪਾਂ ਇਹ ਕਹਿ ਸਕਦੇ ਹਾਂ ਵੀ ਅਸਲੀ ਦਿਲ 'ਚ ਬਹਿਣ ਵਾਲੀ ਗਾਇਕੀ ਆ ਸਾਡੇ ਭਾਈ ਸਾਹਿਬ ਨੂੰ। ਜੀ ਸ਼ੁਕਰੀਆ। ਅਤੇ ਤੁਹਾਨੂੰ ਲੱਗਦਾ ਕਿ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਇਸ ਗਾਇਕੀ ਨੂੰ ਕਬੂਲ ਕਰੂਗੀ? ਬਿਲਕੁਲ, ਜੇ ਨਹੀਂ ਵੀ ਕਬੂਲ ਕਰੂ ਤਾਂ ਫਿਊਚਰ ਦੇ ਵਿੱਚ ਉਹਨਾਂ ਨੂੰ ਕਰਨਾ ਪੈਣਾ, ਕਿਉਂਕਿ ਆਪਾਂ ਮਹਿਸੂਸ ਕਰ ਸਕਦੇ ਹੁਣੇ ਹੁਣੇ ਅੰਦਰੋਂ ਨਿਕਲਿਆ ਵੀ ਕਿੱਦਾਂ ਦਿਲ ਦੇ ਵਿੱਚ ਦਿਲ ਦੀਆਂ ਗਹਿਰਾਈਆਂ ਤੱਕ ਉਤਰਦੀ ਹੈ ਚੀਜ਼। ਜੀ ਗੱਲ ਜੀ। ਅਤੇ ਤੁਸੀਂ ਜਿਹੜਾ ਆਨੰਦ ਮਾਣਿਆ 2 ਘੰਟੇ ਮਹਿਫਲ ਦੇ ਵਿੱਚ, ਤੁਹਾਨੂੰ ਕੀ ਲੱਗਦਾ ਕਿ ਤੁਹਾਡੇ ਇੱਥੇ ਆਉਣ ਦਾ ਸਮਾਂ ਕੱਢਣ ਦਾ ਜਿਹੜਾ ਕੀ ਵਕਤ, ਇਹ ਤੁਹਾਨੂੰ ਲੱਗਦਾ ਕਿ ਅਜਾਈ ਚਲੇ ਗਿਆ ਜਾਂ ਉਹਦਾ ਮੁੱਲ? ਨਹੀਂ, ਸਾਰਾ ਮੁੱਲ ਪੂਰਾ ਮੁੜਿਆ। 2 ਘੰਟੇ 2.5 ਘੰਟੇ ਦਾ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਬੀਤ ਗਿਆ ਸਾਨੂੰ, ਤਾਂ ਸਾਹ ਲੈਣ ਦਾ ਵੀ ਮੌਕਾ ਨਹੀਂ ਮਿਲਿਆ, ਇੰਨਾ ਇੰਜੋਏ ਕੀਤਾ ਅਸੀਂ। ਜੀ ਸਤਿ ਸ਼੍ਰੀ ਅਕਾਲ। ਤੁਸੀਂ ਜਿਹੜੀ ਹੁਣੇ ਮਹਿਫਲ ਵੇਖੀ ਆ, ਤੁਹਾਨੂੰ ਲੱਗਦਾ ਕਿ 2 ਘੰਟੇ ਜਿਹੜੇ ਤੁਸੀਂ ਮਾਣਿਆ, ਇਹ ਨੌਜਵਾਨ ਪੀੜ੍ਹੀ ਨੂੰ ਕੁਝ ਸੇਧ ਦੇਣ ਵਾਲੀ ਗਾਇਕੀ ਹੈ ਜਾਂ ਇਹ ਲੱਚਰ ਗਾਇਕੀ ਤੋਂ ਕਿੰਨਾ ਕੁ ਹਟ ਕੇ ਤੁਹਾਨੂੰ ਲੱਗਿਆ? ਹਾਂ ਬਿਲਕੁਲ ਜੀ, ਮੈਂ ਤਾਂ ਇਹੀ ਕਹੂੰਗੀ ਕਿ ਇਹੋ ਜਿਹੀ ਗਾਇਕੀ ਸਾਨੂੰ ਸੁਣਨੀ ਚਾਹੀਦੀ ਹੈ। ਅਤੇ ਮੇਰੇ ਹਿਸਾਬ ਦੇ ਨਾਲ ਤਾਂ ਜਿਵੇਂ ਕਹਿ ਲਓ ਕਿ ਜਿਵੇਂ ਅੱਜ ਕੱਲ੍ਹ ਗਾਇਕੀ ਦਾ ਕਹਿ ਲਓ ਇੱਕ ਰੌਲਾ ਨਹੀਂ ਪੈ ਰਿਹਾ, ਅਤੇ ਉਹਦੇ ਵਿੱਚ ਇਹ ਇੱਕ ਸਕੂਨ ਮਿਲਦਾ ਇਹੋ ਜਿਹੀ ਗਾਇਕੀ ਨੂੰ ਸੁਣ ਕੇ, ਅਤੇ ਸਾਨੂੰ ਆਪਣੇ ਕੀਮਤੀ ਵਕਤ ਦੇ ਵਿੱਚ ਉਹ ਟਾਈਮ ਕੱਢ ਕੇ ਅਤੇ ਇਹੋ ਜਿਹੇ ਗਾਇਕੀ ਨੂੰ ਜ਼ਰੂਰ ਸੁਣਨਾ ਚਾਹੀਦਾ। ਹਾਂਜੀ, ਤੁਸੀਂ ਜਿਹੜੀ ਮਹਿਫਲ ਨੂੰ ਸੁਣਿਆ ਆਪਣੇ ਮਾਣਿਆ ਅਤੇ ਕੀ ਮਹਿਸੂਸ ਕਰਦੇ ਹੋ ਕਿ ਕਿਹੋ ਜਿਹਾ ਲੱਗਾ? ਪ੍ਰੋਗਰਾਮ ਬਹੁਤ ਹੀ ਅੱਛਾ ਸੀਗਾ, ਬਹੁਤ ਹੀ ਜ਼ਿਆਦਾ ਸਿੰਪਲ ਸਟ੍ਰੇਟ ਫਾਰਵਰਡ, ਬਹੁਤ ਸਿੱਖਣ ਨੂੰ ਮਿਲਿਆ, ਇਟ ਵਾਜ਼ ਵੈਰੀ ਨਾਈਸ। ਅਤੇ ਦਿਲ ਕਰਦਾ ਕਿ ਬਹੁਤ ਜਲਦੀ ਦੁਬਾਰਾ ਹੋਵੇ ਅਤੇ ਅਸੀਂ ਹੋਰ ਫਿਰ ਹੁਣ ਆ ਕੇ ਸਾਰੇ ਇਕੱਠੇ ਬੈਠੀਏ ਅਤੇ ਦੁਬਾਰਾ ਇਹਨੂੰ ਇੰਜੋਏ ਕਰੀਏ ਜੀ। ਅਤੇ ਭੈਣ ਜੀ ਤੁਸੀਂ ਕੁਛ ਕਹਿਣਾ ਚਾਹੋਗੇ? ਹਾਂਜੀ, ਉਹਨਾਂ ਦੀ ਜਿਹੜੀ ਜੁਗਲਬੰਦੀ ਕੀਤੀ ਉਹਨਾਂ ਨੇ ਤਬਲੇ ਵਾਲੇ ਨੇ, ਇਸ਼ਾਦ ਨੇ, ਬਹੁਤ ਵਧੀਆ ਸੀ। ਅਤੇ ਤੁਸੀਂ ਕੁਛ ਪਹਿਲਾਂ ਸੰਗੀਤ ਦੀ ਨੌਲੇਜ ਵੀ ਰੱਖਦੇ ਹੋ ਜਾਂ ਸਿਰਫ ਆਮ ਸਰੋਤੇ ਵਾਂਗ ਉਹਨਾਂ ਨੂੰ ਸੁਣਿਆ ਔਰ ਆਨੰਦ ਮਾਣਿਆ? ਪਹਿਲਾਂ ਮੈਨੂੰ ਮੇਰੇ ਪਤਾ ਨਹੀਂ ਸੀਗਾ ਜੀ, ਇਹਨਾਂ ਨੇ ਦੱਸਿਆ ਕਿ ਇਸ਼ਾਦ ਮੁਹੰਮਦ ਆ ਰਹੇ ਆ, ਮੈਨੂੰ ਪਤਾ ਨਹੀਂ ਸੀ ਕੌਣ ਨੇ, ਬਟ ਜਦੋਂ ਉਹਨਾਂ ਨੂੰ ਦੇਖਿਆ ਜਦ ਸੁਣਿਆ ਤਾਂ ਲੱਗਿਆ ਕਿ ਵਾਕਈ ਨੁਸਰਤ ਫਤਿਹ ਅਲੀ ਖਾਨ ਨਾਲ ਉਹਨਾਂ ਦਾ ਕਾਫੀ ਸਿੰਗਿੰਗ ਮਿਲਦੀ ਹੈ। ਅਤੇ ਜੇ ਆਉਣ ਵਾਲੇ ਸਮੇਂ 'ਚ ਅਸੀਂ ਇਹ ਤੋਂ ਥੋੜ੍ਹਾ ਵੱਡਾ ਸ਼ੋਅ ਲਈਏ ਤਾਂ ਤੁਸੀਂ ਆਪਣੇ ਪਰਿਵਾਰ ਜਾਂ ਆਪਣੇ ਦੋਸਤਾਂ ਨੂੰ ਦੱਸੋਗੇ ਕਿ ਹਾਂ ਉਹ ਮੁਹੰਮਦ ਇਰਸ਼ਾਦ? ਹਾਂਜੀ ਬਿਲਕੁਲ, ਜ਼ਰੂਰ ਦੱਸਾਂਗੇ। ਚਲੋ, ਉਹਨਾਂ ਨਾਲ ਲੈ ਕੇ ਆਵਾਂਗੇ। ਥੈਂਕ ਯੂ ਸਰ।
ਹਾਂਜੀ ਭਾਅ ਜੀ, ਤੁਸੀਂ ਜਿਹੜਾ ਮੁਹੰਮਦ ਇਰਸ਼ਾਦ ਦੀ ਮਹਿਫਲ ਨੂੰ ਸੁਣਿਆ ਅਤੇ ਤੁਹਾਨੂੰ ਲੱਗਦਾ ਕਿ ਲੱਚਰ ਗਾਇਕ ਨਾਲੋਂ ਕਿੰਨਾ ਘੱਟ ਗਿਆ? ਇਹ ਜੀ ਬਹੁਤ ਵਧੀਆ ਗਾਇਕ ਹੈ, ਸੱਭਿਆਚਾਰਕ ਦੀ ਪੂਰੀ ਝਲਕ ਹੈਗੀ ਆ। ਅਤੇ ਆਉਣ ਵਾਲੇ ਸਮੇਂ 'ਚ ਤੁਸੀਂ ਮਹਿਸੂਸ ਕਰਦੇ ਹੋ ਕਿ ਉਹ ਤਰੱਕੀ ਦੇ ਰਾਹ 'ਤੇ ਆ? ਹਾਂਜੀ ਜ਼ਰੂਰ ਜੀ, ਜ਼ਰੂਰ ਜੀ, ਬਹੁਤ ਵਧੀਆ ਆਵਾਜ਼ ਆ ਅਤੇ ਬਹੁਤ ਤਰੱਕੀ ਕਰੂਗੇ। ਓਕੇ, ਥੈਂਕ ਯੂ ਭਾਅ ਜੀ। ਦੀਪ ਜੀ, ਮੈਂ ਸਮਝਦਾ ਕਿ ਅੱਜ ਦੀ ਜਿਹੜੀ ਸ਼ਾਮ ਹੈ ਬੜੀ ਵਿਲੱਖਣ ਅਤੇ ਮਨੋਰੰਜਨ ਭਰਪੂਰ ਸੀ ਸ਼ਾਮ। ਟੋਰਾਂਟੋ ਤੋਂ ਬਾਹਰ ਇੱਕ ਇਸ ਖੂਬਸੂਰਤ ਸ਼ਹਿਰ ਮਿਲਟਨ ਦੇ ਵਿੱਚ ਜੋ ਚੰਦ ਚੜਾਇਆ ਸਾਡੇ ਇਸ ਛੋਟੇ ਵੀਰ ਨੇ ਮੁਹੰਮਦ ਇਰਸ਼ਾਦ ਦੇ ਨਾਲ ਨਾਮ ਨਾਲ ਜਿਸ ਨੂੰ ਅਸੀਂ ਜਾਣਦੇ ਹਾਂ, ਕੁਲਵਿੰਦਰ ਕੈਂਡੋਵਾਲ ਦੇ ਲਿਖੇ ਹੋਏ ਗੀਤ, ਤੁਹਾਡੇ ਲਿਖੇ ਹੋਏ ਗੀਤ, ਇੱਕ ਬਹੁਤ ਹੀ ਆਉਣ ਵਾਲੇ ਲੰਮੇ ਸਮੇਂ ਤੱਕ ਇਹ ਯਾਦਗਾਰੀ ਸ਼ਾਮ ਹੋ ਨਿਬੜੀ ਹੈ। ਮੈਂ ਸਮਝਦਾ ਕਿ ਅਸੀਂ ਜਦੋਂ ਤੋਂ ਪਹਿਲੀ ਵਾਰ ਤੋਂ ਮੁਹੰਮਦ ਇਰਸ਼ਾਦ ਸਾਹਿਬ ਨੂੰ ਸੁਣਨਾ ਸ਼ੁਰੂ ਕੀਤਾ, ਉਹਨਾਂ ਦੀ ਗਾਇਕੀ ਹੈ ਦਿਨ ਪ੍ਰਤੀ ਦਿਨ ਬਹੁਤ ਹੀ ਨਿਖਰ ਰਹੀ ਹੈ। ਔਰ ਅੱਜ ਮੈਂ ਇਸ ਗੱਲ ਨੂੰ ਬਹੁਤ ਹੀ ਔਨ ਰੈਕਰਡ ਬੜੇ ਮਾਣ ਦੇ ਨਾਲ ਇਹ ਕਹਿਣੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਨਹੀਂ ਬਲਕਿ ਦੁਨੀਆ ਭਰ ਦੇ ਵਿੱਚ ਇੱਕ ਚੰਦ ਉਹ ਗਾਇਕਾਂ ਦੇ ਵਿੱਚੋਂ ਮੁਹੰਮਦ ਇਰਸ਼ਾਦ ਦਾ ਨਾਮ ਆਏਗਾ ਆਉਣ ਵਾਲੇ ਥੋੜ੍ਹੇ ਸਮੇਂ ਦੇ ਵਿੱਚ, ਜਿਹਨਾਂ ਨੂੰ ਅਸੀਂ ਹਮੇਸ਼ਾ ਸੁਣਨਾ ਚਾਹਾਂਗੇ, ਜਿਹਨਾਂ ਨੂੰ ਅਸੀਂ ਹਮੇਸ਼ਾ ਉਹਨਾਂ ਦੇ ਵਾਸਤੇ ਅਸੀਂ ਸਜਦੇ ਕਰਾਂਗੇ। ਔਰ ਸਾਡੀਆਂ ਬਹੁਤ ਬਹੁਤ ਸ਼ੁਭਇੱਛਾਵਾਂ ਨੇ। ਔਰ ਦੀਪ ਜੀ, ਤੁਸੀਂ ਔਰ ਤੁਹਾਡੇ ਸਾਰੇ ਮਿੱਤਰਾਂ ਨੇ ਜਿਹੜੀ ਅੱਜ ਦੀ ਇਸ ਸ਼ਾਮ ਨੂੰ ਬਹੁਤ ਹੀ ਚੰਗੇ ਢੰਗ ਦੇ ਨਾਲ ਆਯੋਜਨ ਕੀਤਾ, ਉਹ ਆਪਣੇ ਆਪ ਦੇ ਵਿੱਚ ਵੀ ਸਲਾਹੁਣਯੋਗ ਹੈ। ਔਰ ਖਾਸ ਤੌਰ 'ਤੇ ਕਈ ਵਾਰੀ ਹੁੰਦਾ ਕਿ ਅਸੀਂ 500-700 ਜਾਂ 1,000-2,000-4,000 ਲੋਕਾਂ ਦੇ ਵਿੱਚ ਤਾਂ ਜਾਂਦੇ ਹਾਂ, ਲੇਕਿਨ ਅੱਜ ਜਿੰਨੇ ਇੱਥੇ ਪਰਿਵਾਰ ਆਏ ਹੋਏ ਸੀਗੇ ਉਹ ਸੱਚਮੁੱਚ ਉਹ ਸੀ ਜਿਹਨਾਂ ਨੂੰ ਸੰਗੀਤ ਦੇ ਬਾਰੇ ਚਾਅ ਸੁਣਦਾ ਔਰ ਸੰਗੀਤ ਦੇ ਬਾਰੇ ਜਿਹਨਾਂ ਨੂੰ ਸਮਝ ਹੈ। ਔਰ ਸੰਗੀਤ ਵੀ ਜੀ ਬਿਲਕੁਲ ਬਿਨਾਂ ਸ਼ੱਕ ਤੁਸੀਂ ਸਹੀ ਸ਼ਬਦ ਵਰਤਿਆ ਕਿ ਇਸ਼ਕ ਹੈ। ਔਰ ਖਾਸ ਤੌਰ 'ਤੇ ਮੈਂ ਅੱਜ ਜਿਹੜੀ ਇਸ ਮਹਿਫਲ ਦੇ ਵਿੱਚ ਮੁਹੰਮਦ ਇਰਸ਼ਾਦ ਹੋਣਾ ਦੇ ਨਾਲ ਸਿਰਫ 3 ਅਕੰਪਨੈਂਸ ਸੀਗੇ, 3 ਸਾਜ਼ੀਆਂ ਦੇ ਵਿੱਚੋਂ ਕੀਬੋਰਡ 'ਤੇ ਤਰਸੇਮ ਹੋਣੇ, ਔਰ ਅੱਜ ਇਸ ਯੰਗ ਮੈਨ ਜਿਹੜਾ ਤਬਲੇ 'ਤੇ ਸਾਥ ਦਿੱਤਾ, ਰਿਦਮ ਜੋ ਦਿੱਤੀ ਹੈ, ਕਿਆ ਬਾਤ ਹੈ। ਔਰ ਪ੍ਰਮਾਤਮਾ ਕਰਕੇ ਇਹਨਾਂ ਨੂੰ ਜੀ ਚੜ੍ਹਦੀ ਕਲਾ ਦੇ ਵਿੱਚ ਰੱਖੇ ਆਉਣ ਵਾਲੇ ਸਮੇਂ ਦੇ ਵਿੱਚ।